ਬਾਲਕਾਂ ਦਾ ਦਰ ਗੁਲਾਮੀ ਇਸ਼ਕ ਜੁਜ ਗੁਫਤਾਰ ਨੇਸਤ ਕਾਰੇ ਮਾਰਾ ਗੁਫਤਾਰੇ ਮਾਰਾ ਯਾਰ ਨੇਸਤ ਇਕਬਾਲ ਕਹਿੰਦਾ ਜਿਸ ਵੇਲੇ ਕੌਮਾਂ ਗੁਲਾਮ ਹੋ ਜਾਣ ਤਾਂ ਉਹਨਾਂ ਦਾ ਇਸ਼ਕ ਜ਼ਬਾਨੀ ਗੁਲਾਮੀ ਹੁੰਦਾ ਕਹਿੰਦਾ ਉਹ ਕੰਮ ਹੋਰ ਕਰਦੇ ਨੇ ਤੇ ਜ਼ਬਾਨੀ ਹੋਰ ਕਹਿੰਦੇ ਹੁੰਦੇ ਇਹ ਸਾਰੇ ਆਸ਼ਕੇ ਰਸੂਲ ਨਹੀਂ 22 ਕਰੋੜ ਹਜ਼ੂਰ ਦੀ ਖਤਮ ਨਬੂਵਤ ਤੇ ਹਮਲਾ ਹੋਇਆ ਸਾਨੂੰ ਤਾਂ ਲਾਹੌਰੋਂ ਵੀ ਨਹੀਂ ਸੀ ਨਿਕਲਣਾ ਚਾਹੀਦਾ ਫੈਜ਼ਾਬਾਦ 21 ਦਿਨ ਜਾ ਕੇ ਬਹਿਣਾ ਤੇ ਦਰਕਿਨਾਰ ਇਹ ਸਾਰੇ ਕਿੱਧਰ ਗਏ ਸਾਨੂੰ ਹਜ਼ੂਰ ਨੂੰ ਖਾਤਮੁਨ ਨਬੀਨ ਮੰਨਣ ਵਾਲੇ ਇਹ ਕੋਈ ਮੇਰਾ ਇਹ ਤਾਂ ਹਰ ਮੁਸਲਮਾਨ ਜਿਸ ਵੀ ਮੇਰਾ ਈਮਾਨ ਲਾਜ਼ਮ ਹੈ ਨਾ ਮੇਰੇ ਮੁਸਲਮਾਨ ਹੋਣ ਵਾਸਤੇ ਮੈਂ ਹਜ਼ੂਰ ਨੂੰ ਖਾਤਮੁਨ ਨਬੀਨ ਮੰਨਣਾ ਹੀ ਨਹੀਂ ਆ ਬਲਕਿ ਯਕੀਨ ਕਰਾਂ ਔਰ ਈਮਾਨ ਰੱਖਾਂ ਕਿ ਰਸੂਲ ਅੱਲਾਹ ਦੀ ਤਸ਼ਰੀਫ ਆਵਰੀ ਬਾ ਜ਼ਿੱਲੀ ਬਰੂਜ਼ੀ ਜਾਲੀ ਅਸਲੀ ਕੋਈ ਕਿਸੇ ਕਿਸਮ ਦੀ ਨਬੂਵਤ ਦਾ ਦਾਵਾ ਕਰੇ ਉਹ ਕਾਫਿਰ ਹੈ ਬੇਬਾਕ ਹੈ ਜ਼ਿੰਦੀਕ ਹੈ ਉਹ ਕਜ਼ਾਬ ਹੈ ਸਮਝ ਆ ਦੁਨੀਆ ਦਾ ਝੂਠਾ ਹੈ ਸਮਝ ਐ ਮੈਂ ਈਮਾਨ ਨਾ ਰੱਖਾਂ ਤਾਂ ਮੇਰਾ ਮੌਲੀ ਖਾਦਮ ਦਾ ਈਮਾਨ ਕੋਈ ਨਹੀਂ ਇਹ ਜਿਸ ਤਰ੍ਹਾਂ ਮੇਰੇ ਵਾਸਤੇ ਅਕੀਦਾ ਲਾਜ਼ਮ ਹੈ ਨਾ ਹਰ ਅਦਨਾ ਤੋਂ ਅਦਨਾ ਮੁਸਲਮਾਨ ਵਾਸਤੇ ਵੀ ਲਾਜ਼ਮ ਜਦੋਂ 22 ਕਰੋੜ ਦਾ ਇਹ ਅਕੀਦਾ ਸੀ ਤਾਂ ਫਿਰ ਅਸੀਂ ਉੱਥੇ ਇਕੱਲੇ ਕਿਉਂ ਜਾ ਬੈਠੇ ਮੇਰੇ ਵਾਸਤੇ ਇਕੱਲਾ ਤਾਂ ਨਹੀਂ ਨਾ ਇਹਨ ਮੌਲਾਨਾ ਵਾਸਤੇ ਨਾ ਹਜ਼ਰਤ ਸਾਹਿਬ ਵਾਸਤੇ ਨਾ ਕਿਸੇ ਹੋਰ ਵਾਸਤੇ ਨਾ ਇਹਨਾਂ ਵਾਸਤੇ ਨਾ ਲਬੈਕ ਵਾਲਿਆਂ ਵਾਸਤੇ ਇਹ ਤਾਂ ਮਸਲਾ ਹੀ ਕੋਈ ਨਹੀਂ ਜਦੋਂ ਲਾ ਇਲਾ ਇਲੱਲਾ ਮੁਹੰਮਦੁਰ ਰਸੂਲਲਾ ਪੜਿਆ ਤਾਂ ਫਿਰ ਇਹਦਾ ਮਾਨਾ ਹੈ ਕਿ ਹਰ ਮੁਸਲਮਾਨ ਜਿਵੇਂ ਮੌਲੀ ਖਾਦਮ ਦਾ ਈਮਾਨ ਹੈ ਜਿਵੇਂ ਅਲਾਵਾ ਦਾ ਈਮਾਨ ਹੈ ਜਿਵੇਂ ਹਜ਼ਰਤ ਸਾਹਿਬ ਦਾ ਜਿਵੇਂ ਇਹਨਾਂ ਦਾ ਜਿਵੇਂ ਇਹਨਾਂ ਦਾ ਜਿਵੇਂ ਲਬੈਕ ਵਾਲਿਆਂ ਦਾ ਜਿਵੇਂ ਸਿੱਦੀਕ ਅਕਬਰ ਦਾ ਦਬਾਸ਼ੀ ਬਿਨ ਹਰਬ ਦਾ ਕਿਉਂ ਜੀ ਸਦੀਕ ਅਕਬਰ ਅਫਜ਼ਲ ਉਲ ਖਲਕ ਬਾਦਰ ਰਸੂਲ ਤੇ ਫੌਜ ਉਹਨਾਂ ਭੇਜੀ ਫਰਮਾਇਆ ਖਤਮ ਨਬੂਵਤ ਕੇ ਲਈ ਖੁਦ ਵੀ ਚੱਲ ਪੜੇ ਮੌਲਾ ਅਲੀ ਵੀ ਚੱਲ ਪੜੇ ਹਜ਼ਰਤ ਫਾਰੂਕ ਆਜ਼ਮ ਵੀ ਚੱਲ ਪੜੇ ਉਸਮਾਨ ਗਨੀ ਵੀ ਚੱਲ ਪੜੇ ਸਾਰੇ ਸਹਾਬਾ ਚਲੇ ਗਏ ਜੰਗੇ ਯਮਾਮਾ ਅਫਜ਼ਲ ਉਲ ਖਲਕ ਬਾਦਰ ਰਸੂਲ ਭੇਜ ਰਹੇ ਸਨ ਨਾ ਤੇ ਉਹ ਸਹਾਬੀ ਜਿਹਨਾਂ ਸਿਰਫ ਇੱਕ ਵਾਰੀ ਹਜ਼ੂਰ ਦਾ ਦੀਦਾਰ ਕੀਤਾ ਵਾਸ਼ੀ ਬਿਨ ਹਰਬ ਉਹ ਵੀ ਤਲਵਾਰ ਪਕੜ ਕੇ ਹਜ਼ੂਰ ਦੀ ਖਤਮ ਨਬੂਵਤ ਦੀ ਹਿਫਾਜ਼ਤ ਵਾਸਤੇ ਜਾ ਰਹੇ ਸਨ ਕਿਉਂ ਜੀ ਜੇ ਇਸ ਉਮਤ ਦੇ ਉਬਈ ਬਿਨ ਕਾਬ ਜਾ ਰਹੇ ਸਨ ਨਾ ਵੱਡੇ ਕਾਰੀ ਤੇ ਉਹਨਾਂ ਨਾਲ ਵੀ ਵੱਡੇ ਕਾਰੀ ਹਜ਼ਰਤ ਸਾਲਿਮ ਵੀ ਜਾ ਰਹੇ ਸਨ ਜੇ ਮੁਹੱਦਸ ਜਾ ਰਹੇ ਸਨ ਅਬੂ ਹੁਰੈਰਾ ਤੇ ਨਾਲ ਮੁਆਜ਼ ਬਿਨ ਜਬਲ ਵੀ ਜਾ ਰਹੇ ਸਨ ਇਹ ਕਿਹੜਾ ਮਤਲਬ ਹੋਇਆ ਜੀ ਹਜ਼ਰਤ ਸਾਹਿਬ ਉੱਥੇ ਹਾਜ਼ਰੀਆਂ ਲਵਾਉਣ ਲੋਕ ਜਾਂਦੇ ਰਹੇ ਆ ਮੈਂ ਤਾਂ ਨਹੀਂ ਪੜਿਆ ਮੌਲਾਨਾ ਕਿਧਰੇ ਪੜੇ ਮੈਂ ਬੜਾ ਡੂਡਿਆ ਕਿ ਕੋਈ ਜੰਗੇ ਯਮਾਮਾ ਜਾਂਦਿਆਂ ਕੋਈ ਸਾਹਬੀ ਰਸਤੇ 'ਚ ਵਾਪਸ ਆ ਗਿਆ ਹੋਵੇ